ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਸਾਰੇ ਬੜੇ ਐਕਸਾਈਟਡ ਆ ਕਿ ਸਪਰਿੰਗ ਇਜ਼ ਹੀਅਰ। ਅੱਜ ਬਾਹਰ ਬਹੁਤ ਹੀ ਨਾਈਸ ਵੈਦਰ ਹੈ ਐਂਡ ਬਸ ਕੰਮ ਤੋਂ ਆ ਗਏ ਆ ਹੁਣ ਆ ਕੇ ਤੇ ਬਸ ਇੱਥੇ ਕੁਕਿੰਗ ਹੋ ਰਹੀ ਹੈ। ਕੁਕਿੰਗ ਕਰਕੇ ਫਿਰ ਅਸੀਂ ਸਾਰੇ ਬਾਹਰ ਬੈਠ ਕੇ ਇੰਜੋਏ ਕਰਾਂਗੇ ਤੇ ਬੱਚੇ ਵੀ ਬਾਹਰ ਖੇਡਣਗੇ। ਸੋ ਤੁਹਾਨੂੰ ਦਿਖਾਉਂਦੇ ਹਾਂ ਕਿ ਅਸੀਂ ਅੱਜ ਕੀ ਕਰ ਰਹੇ ਹਾਂ। ਬਣ ਰਿਹਾ ਹੈ ਜੀ ਸਾਡਾ ਚਿਕਨ ਕਰੀ ਬਣ ਰਹੀ ਹੈ। ਇੱਧਰ ਨਾਲ ਕੜੀ ਪਕੌੜਾ ਬਣ ਰਿਹਾ, ਕੜੀ ਬਣ ਰਹੀ ਹੈ ਇੱਧਰ ਐਂਡ ਬਸ ਹੁਣ ਪਕੌੜਿਆਂ ਦੀ ਤਿਆਰੀ ਹੈ। ਪਕੌੜੇ ਵੀ ਨਾਲ ਨਾਲ ਬਣਨਗੇ। ਬਸ ਕੜੀ ਆਲਮੋਸਟ ਰੈਡੀ ਹੋ ਚੱਲੀ ਹੈ ਐਂਡ ਚਿਕਨ ਵੀ ਬਸ ਪਾਣੀ ਚੱਲਿਆ ਸਾਡਾ। ਸੋ ਬਸ ਅਸੀਂ ਹੁਣ ਅੱਜ ਚਿਕਨ ਤੇ ਕੜੀ ਇੰਜੋਏ ਕਰਾਂਗੇ ਬਾਹਰ ਬੈਠ ਕੇ। ਕਿ ਜੀ ਸਾਡੀ ਗੁਆਕਾਮੋਲੀ ਵੀ ਇੱਧਰ ਰੈਡੀ ਹੋ ਗਈ ਹੈ ਐਂਡ ਹੁਣ ਬਣਨਗੇ ਪਕੌੜੇ। ਜੋ ਮਾਮਾ ਨਹੀਂ, ਅੱਜ ਤੁਹਾਡਾ ਫਰਸਟ ਡੇ ਆਊਟ ਹੈ। ਹਾਊ ਡੂ ਯੂ ਲਾਈਕ ਇਟ? ਵੈਲਕਮ ਟੂ ਸਪਰਿੰਗ ਰਾਈਟ? ਗੁਰਨੂਰ ਕਿੱਦਾਂ? ਵਧੀਆ ਲੱਗ ਰਿਹਾ ਤੈਨੂੰ? ਅੱਜ ਫਰਸਟ ਡੇ ਬਾਹਰ ਬੈਠੇ ਹੋ, ਪਕੌੜੇ ਖਾਂਦੇ ਪਏ ਹੋ। ਬਾਹਰੋਂ ਪਕੌੜੇ ਖਾ ਖੂ ਕੇ ਅੰਦਰ ਆ ਗਏ ਹੈ ਐਂਡ ਟੀਵੀ ਵਾਚ ਕਰਨ ਲੱਗੇ ਹੈ। ਕਮਨ ਵੀ ਹੀ ਇਜ਼ ਗੋਇੰ ਟੂ ਸ਼ੇਅਰ ਵਿਦ ਯੂ, ਡੋਂਟ ਵਰੀ। ਟੀਵੀ ਦੇਖਣ ਲੱਗੇ ਹੋ ਤੁਸੀਂ? ਕਿੱਦਾਂ ਬਾਹਰ ਫਨ ਹੋਇਆ ਤੁਹਾਡਾ? ਇਹ ਹੁਣ ਖਾ ਪੀ ਕੇ ਆ ਗਏ ਨੇ ਤੇ ਹੁਣ ਇਹਨਾਂ ਦਾ ਸਿੰਗਿੰਗ ਟਾਈਮ ਹੋ ਗਿਆ। ਹੁਣ ਗਾਣੇ ਗਾ ਰਹੇ ਨੇ। He is joining them now. We don't talk about Bruno. We don't talk about Bruno. What? Mama, look what I draw. What did you draw, Kamanveer? Bacon. Oh. And the robot robots, and this is bacon, and that is I look so funny, and this is Dunya. That's Ruby's Dunya? And that one is bacon? Nice, Kamanveer, good job. Yeah, balloons are flowers. Nice. Yeah, everyone, please like our video and please subscribe to the channel if you haven't done so. Bye, bro. You do your pants.